ਕੀ ਨਾਮ ਹੈ ਤੁਹਾਡਾ? ਮੇਰਾ ਤਾਂ ਵਾਸਤੇ ਨਹੀਂ। ਕਿਹੜਾ ਗੋਡਾ ਦੁਖਦਾ ਤੁਹਾਡਾ? ਹਾਂ ਡਾਕਟਰ ਜੀ, ਅੱਛਾ, ਕਿੰਨੀ ਦੇਰ ਤੋਂ ਦੁਖ ਰਿਹਾ? ਇਹਨੂੰ ਹੋ ਗਿਆ ਸਾਲ ਹੋ ਗਿਆ। ਸਾਲ ਹੋ ਗਿਆ। ਅੱਛਾ, ਬਾਕੀ ਦੂਜਾ ਠੀਕ ਹੈ? ਉਹ ਠੀਕ ਹੈ ਜੀ। ਠੀਕ ਹੈ ਚਲੋ। ढीला छोड़ो, ढीला छोड़ो, ढीला बिल्कुल सीधे हो जाओ। हाथ गर्दन के पीछे रखो, सीधी करो लग। ढीला छोड़ो, ढीला। चलो चला देखो चल के किदा ਫਰਕ ਲੱਗਦਾ ਜੀ ਉਸੇ ਤਰ੍ਹਾਂ। फर्क लगता? ठीक, कल फिर आना तुसी, ठीक है? ਠੀਕ ਹੈ।